ਜਿਹੜਾ ਟੈਰਰਿਜ਼ਮ ਦਾ ਹੁਣ ਨਰਸਰੀ ਬਣ ਗਿਆ, ਮੈਨੂੰ ਲੱਗਦਾ ਦੁਨੀਆ ਦਾ ਟੈਰਰਿਸਟ ਦਾ ਹੈੱਡਕੁਆਰਟਰ ਬਣ ਗਿਆ। ਹੁਣ ਉਹਨੇ ਪੂਰੀ ਦੁਨੀਆ ਨੂੰ ਇਹਦੇ 'ਤੇ ਐਕਸ਼ਨ ਲੈਣਾ ਚਾਹੀਦਾ। ਜਿੱਥੇ ਵੀ ਟੈਰਰਿਜ਼ਮ ਫੈਲ, ਭਾਵੇਂ ਅਮੈਰੀਕਾ 'ਚ ਹੈ, ਭਾਵੇਂ ਕਿਤੇ ਵੀ ਹੈ, ਪਾਕਿਸਤਾਨ ਤੋਂ ਨਿਕਲ ਰਿਹਾ। ਅਤੇ ਮੈਂ ਇਹਦਾ ਮਤਲਬ ਕਿ ਆਪਾਂ ਨੂੰ, ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਸਟਰੋਂਗ ਐਕਸ਼ਨ ਲਈਏ, ਕਿਉਂਕਿ ਸਬਕ ਸਿਖਾਉਣ ਦੀ ਲੋੜ ਹੈ। ਹੁਣ ਆਪ ਮਾਨਤੇ ਹੈ ਕਿ ਐਨਡੀਏ ਕੀ ਬੈਠਕ ਮੇਂ ਵੀ ਪਾਕਿਸਤਾਨ ਕੋ ਕਰਾਰਾ ਜਵਾਬ ਦੇਨੇ ਕੀ ਬਾਤ ਕੀ ਜਾਏਗੀ, ਪ੍ਰਧਾਨ ਮੰਤਰੀ ਪਰ ਪ੍ਰੈਸ਼ਰ ਬਣਾਇਆ ਜਾਏਗਾ? ਪ੍ਰੈਸ਼ਰ ਕੀ ਬਾਤ ਨਹੀਂ ਹੈ, ਇਹ ਸਾਰੀ ਯੂਨੈਨਮਸ ਡਿਸੀਜਨ ਹੋਣੀ ਚਾਹੀਏ ਕਿ ਵੀ ਕਾਂਟ ਐਕਸੈਪਟ ਐਨੀ ਮੋਰ। ਹੁਣ ਤਾਂ ਪਾਣੀ ਸਿਰ ਤੋਂ ਉੱਤੇ ਟੱਪ। ਜੈਸ਼ੇ ਮੁਹੰਮਦ, ਲਸ਼ਕਰੇ ਤੈਬਾ, ਇਮਰਾਨ ਖਾਨ ਕਾ ਗਠਜੋੜ ਲੱਗ ਰਿਹਾ ਹੈ ਆਪਕੋ? ਸਾਰੇ ਇਕੱਠੇ ਹੈ। ਇੱਕ ਦਿਨ ਜਿਹੜਾ ਇਮਰਾਨ ਖਾਨ ਹੈ, ਗੁਰੂ ਨਾਨਕ ਪਾਤਸ਼ਾਹ ਦੀ ਯੂਨੀਵਰਸਿਟੀ ਬਣਾਉਣ ਦੀ ਗੱਲ ਕਰਦਾ, ਦੂਜੇ ਦਿਨ ਹੀ ਗੁਰੂ ਨਾਨਕ ਪਾਤਸ਼ਾਹ ਦੇ ਬੱਚਿਆਂ ਨੂੰ ਮਾਰਦਾ। ਆਹ ਡਬਲ ਸਟੈਂਡਰਡ ਪੋਲੀਟਿਕਸ ਨਹੀਂ ਚੱਲਦੀ ਇੱਥੇ। ਸੋ ਮੈਂ ਕਹਿੰਦਾ ਕਿ ਇਮਰਾਨ ਖਾਨ ਦਾ ਸਾਰਾ ਹੀ ਡਰਾਮਾ, ਕਹਿੰਦੇ ਕੁਛ ਹੈ, ਕਰਦੇ ਕੁਛ, ਪਾਕਿਸਤਾਨ ਕਰਦੀ ਕੁਛ ਹੈ। ਆਹ ਕਲੀਅਰ ਐਗਜ਼ਾਮਪਲ ਹੈ ਕਿ ਉਹਨਾਂ ਨੇ ਕਿੰਨਾ ਵੱਡਾ ਅਟੈਕ ਇੰਡੀਆ 'ਤੇ ਕੀਤਾ। ਤੋ ਕਹੀਂ ਨਾ ਕਹੀਂ ਪੀਠ ਮੇਂ ਛੁਰਾ ਘੋਪਣੇ ਕਾ ਕੰਮ ਕੀਆ। ਪੀਠ ਮੇਂ ਛੁਰਾ ਕਿ ਹਮ ਉਹਦਾ ਸ਼ਰੇਆਮ ਪੀਠ ਦੀ ਲੋੜ ਹੀ ਨਹੀਂ, ਛਾਤੀ 'ਤੇ ਮਾਰ ਰਹੇ, ਸਿੱਧੀ ਮਾਰ ਰਹੇ। ਬਿਲਕੁਲ, ਇਹ ਸਾਰੀ ਯੂਨੈਨਮਸ ਡਿਸੀਜਨ ਹੋਣੀ ਚਾਹੀਏ ਕਿ ਵੀ ਕਾਂਟ ਐਕਸੈਪਟ ਐਨੀ ਮੋਰ। ਹੁਣ ਤਾਂ ਪਾਣੀ ਸਿਰ ਤੋਂ ਉੱਤੇ ਟੱਪ। ਜੈਸ਼ੇ ਮੁਹੰਮਦ, ਲਸ਼ਕਰੇ ਤੈਬਾ, ਇਮਰਾਨ ਖਾਨ ਕਾ ਗਠਜੋੜ ਲੱਗ ਰਿਹਾ ਹੈ ਆਪਕੋ? ਸਾਰੇ ਇਕੱਠੇ ਹੈ। ਇੱਕ ਦਿਨ ਜਿਹੜਾ ਇਮਰਾਨ ਖਾਨ ਹੈ, ਗੁਰੂ ਨਾਨਕ ਪਾਤਸ਼ਾਹ ਦੀ ਯੂਨੀਵਰਸਿਟੀ ਬਣਾਉਣ ਦੀ ਗੱਲ ਕਰਦਾ, ਦੂਜੇ ਦਿਨ ਹੀ ਗੁਰੂ ਨਾਨਕ ਪਾਤਸ਼ਾਹ ਦੇ ਬੱਚਿਆਂ ਨੂੰ ਮਾਰਦਾ। ਆਹ ਡਬਲ ਸਟੈਂਡਰਡ ਪੋਲੀਟਿਕਸ ਨਹੀਂ ਚੱਲਦੀ ਇੱਥੇ। ਸੋ ਮੈਂ ਕਹਿੰਦਾ ਕਿ ਇਮਰਾਨ ਖਾਨ ਦਾ ਸਾਰਾ ਹੀ ਡਰਾਮਾ, ਕਹਿੰਦੇ ਕੁਛ ਹੈ, ਕਰਦੇ ਕੁਛ, ਪਾਕਿਸਤਾਨ ਕਰਦੀ ਕੁਛ ਹੈ।